ਮੰਗਾ ਲਾ ਸੇਠ ਰੋਟੀ ਉਦੋਂ ਦਾ ਕਹਿ ਦੇਣਾ ਤੜਕੀ 6 ਵਜੇ ਆ ਜੀ ਉਹ ਕੋਈ ਨਾ ਭਈ ਫਿਰ ਆ ਜੂਗੀ ਰੋਟੀ ਐਡੀ ਕੀ ਕਾਲ ਹੋ ਰਹੀ ਹੈ ਤੈਨੂੰ ਉਹ ਕਾਲ ਕਿਉਂ ਨਹੀਂ ਖੁੱਡਾ ਰੜਿਆ ਪੈ ਜਮੀ ਕੋਈ ਨਾ ਆਂਦੀ ਹੋਣੀ ਆਂਦੀ ਕੀ ਹੋਣੀ ਤੁਸੀਂ ਤਾਂ ਦੁਪਹਿਰੇ ਖਾਂਦੇ ਹੋ ਤੜਕੇ ਵਾਲੀ ਰੋਟੀ ਲੈ ਦੋ ਕੇ ਗੇੜੇ ਦਿੰਦਾ ਉਹਦੀ ਕਹਿ ਦਿੰਦਾ ਛੇਤੀ ਮੰਗਾ ਲਿਆ ਰੋਟੀ ਹੁਣ ਰੋਟੀ ਉਹ ਵੀ ਪਕਾ ਕੇ ਲਿਆਊ ਉਹ ਢਿੱਡ ਵਾਸਤੇ ਫਿਰਦੇ ਹਾਂ ਜਦੋਂ ਢਿੱਡ ਨੂੰ ਭੁੱਖ ਲੱਗ ਰਹੀ ਆ ਚੱਲ ਕੁਛ ਨਹੀਂ ਹੁੰਦਾ ਕਰ ਹੌਂਸਲਾ ਦੇ ਦੋ ਚਾਰ ਕੇ ਗੇੜੇ ਇੰਨੇ ਚ ਆਜੂ ਰੋਟੀ ਲੈ ਕੇ ਤੂੰ ਤਾਂ ਐਂ ਕਹੀ ਆ ਨਾ ਰੋਜ਼ ਹਾਂ ਹੋ ਗਿਆ ਤੇਰੇ ਦਾ ਆਹ ਬਜਾ ਲੈਣਾ ਰੋਜ਼ ਆ ਤੇਰੇ ਸਾਹਮਣੇ ਮੈਂ ਨਹੀਂ ਲੱਗ ਰਿਹਾ ਕੰਮ ਕਰਨਾ ਕੱਲ ਮੈਂ ਤੈਨੂੰ ਕਿਹਾ ਸੀ ਆਪੀ ਸੰਦੇਹਾ ਰੋਟੀ ਲਈ ਚੱਲ ਕੋਈ ਨਾ ਕੱਲ ਤੋਂ ਇਦੂ ਸਦੇਹੀ ਲਿਆ ਮੰਗਾ ਲਿਆ ਕਰਾਂਗੇ ਮੈਂ ਨਹੀਂ ਆਉਂਦਾ ਕੱਲ ਤੋਂ ਜਿਹਾ ਕੰਮ ਰਿਹਾ ਨਾ ਨਾ ਸਦੇਹੀ ਮੰਗਾ ਲੂਆਂ ਰੋਟੀਆਂ ਆਉਂਦਾ ਕਿਉਂ ਨਹੀਂ ਮੇਰੇ ਰੋਟੀ ਪਿੱਛੇ ਤੂੰ ਹੁਣ ਕੰਮ ਛੱਡੇਗਾ ਆਉਂਦੀ ਆ ਰੋਟੀ ਕੋਈ ਨਾ ਓਹੋ ਲੈ ਉਹ ਆਉਂਦੀ ਆ ਮੱਝ ਕਾ ਨਾ ਤੁਰੀ ਹਲ ਤਾਂ ਆਏ ਨਹੀਂ ਵੀ ਪੈਰ ਚੱਕ ਲਾ ਲੈ ਚੱਲ ਉੱਧਰੇ ਚੱਲ ਆ ਗਿਆ ਇੱਥੇ ਤਾਂ ਲੈ ਇੱਧਰ ਸ਼ਾਮ ਚ ਰੋਟੀ ਖਾ ਲਓ ਕਹਿੰਦੀ ਤਾਂ ਐਂ ਜਿਵੇਂ ਸਦੇਹਾ ਲੈ ਕੇ ਆ ਗਈ ਹੋਵੇ ਕੰਮ ਕਰਕੇ ਫੇਰ ਹੀ ਆਈ ਆ ਜੀ ਕੰਮ ਕੰਮ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ ਜਿਹੜੇ ਹਿਸਾਬ ਨਾਲ ਤੇਰੇ ਲੱਛਣ ਨੇ ਕਹਿਣਾ ਤੂੰ ਜੱਟ ਨੂੰ ਭਜਾ ਦੇਂਗੀ ਜੱਟ ਕਦੋਂ ਭਜੂਗਾ ਟਾਈਮ ਦੇਖ ਕਿੰਨਾ ਹੋ ਰਿਹਾ 12:30 ਵਜੇ ਪਏ ਨੇ ਹਾਂ ਤੂੰ ਹਲੇ ਸਵੇਰ ਵਾਲੀ ਨਹੀਂ ਖਵਾਈ ਟਾਈਮ ਦੁਪਹਿਰੇ ਦਾ ਵੀ ਹੋ ਰਿਹਾ ਲੈ ਇੱਡਾ ਦੱਸ ਕਰੇਗੀ ਤੂੰ ਮਕਲਾਵਾ ਲੈਂਦੀ ਤੀ ਆ ਚਾਰ ਕੰਮ ਨੇ ਉਹਨੂੰ ਹੋਰ ਗਿਣਾਉਣ ਲੱਗ ਜੂਗੀ ਖਰਜਾ ਮੈਨੂੰ ਜੱਚ ਨੂੰ ਵੀ ਬੋਲ ਮਾਰਦਾ ਹਲੇ ਨਾ ਖੋਲ ਓ ਬਾਈ ਗਿੱਲ ਆ ਜਾ ਖਾ ਲੈ ਰੋਟੀ ਕਰਦਾ ਲੱਗ ਰਿਹਾ ਸੀ ਤੜਫਣ ਆ ਜਾ ਉਈ ਲੱਗ ਰਿਹਾ ਸੀ ਤੜਫਣ ਕਰਦਾ ਤੜਫਣਾ ਤਾਂ ਹੈਗਾ ਤੈਨੂੰ ਪਤਾ ਖੁੱਡਾ ਰੜ ਜਾਂਦਾ ਹਾਂ ਮੈਨੂੰ ਪੁੱਛ ਕੇ ਦੇਖ ਮੈਂ ਕਹੀ ਚਲਾਈ ਹੈ ਢਿੱਡ ਦੁਖਣ ਲੱਗ ਰਿਹਾ ਅੱਛਾ ਕੋਈ ਨਾ ਤੇ ਤੋ ਇਹ ਵੀ ਚਲਵਾ ਕੇ ਦੇਖ ਲੂਆ ਕਰ ਦੂਆ ਤੇਰਾ ਔੜਕਾ ਪੂਰਾ ਲੈ ਹੁਣ ਆਉਂਦਾ ਨਹੀਂ ਹੈਗਾ ਹੁਣ ਗੇੜੇ ਦੇਣ ਦਾ ਲਾਲਚ ਹੋ ਰਿਹਾ ਵੀ ਤੂੰ ਆ ਜਾ ਹੁਣ ਦੱਸ ਉਹ ਤਾਂ ਲੱਗ ਰਹੀ ਤੜਫਣ ਲੈ ਖੁੱਲਣ ਨੂੰ ਦੱਸ ਕੀ ਹੁਣ ਖੇਤ ਚ ਰਹਿ ਕੇ ਇਹ ਵੀ ਖੁੱਲਣ ਸਿੱਕੇ ਐਂ ਧਰ ਕੇ ਕਿ ਨਾ ਦੋਵੇਂ ਪਾਸੋਂ ਐਂ ਮਾਰੇ ਆ ਲੈ ਖੁੱਲ ਗਿਆ ਹਾਂ ਲੈ ਕਹਿੰਦਾ ਤੀ ਮਹਾ ਮੈਂ ਉੱਧਰ ਪਾਣੀ ਦੇਖਿਆ ਮੈਂ ਮਰ ਜਾ ਹਾਂ ਇਤਨੀ ਤੂੰ ਜੱਟ ਨੂੰ ਖਵਾ ਦੇ ਰੋਟੀ ਕੋਈ ਨਾ ਜੀ ਖਵਾ ਦੂੰਗੀ ਹਾਂ ਠੀਕ ਹੈ ਲਿਆਓ ਜੀ ਜੋੜਾ ਜੀ ਭਰਜਾਈ ਸਬਜ਼ੀ ਉਹ ਬਹੁਤ ਸਵਾਦ ਬਣਾਈ ਆ ਰੋਟੀ ਤੋਂ ਜੀ ਤਾਂ ਹੀ ਜੀ ਹੁੰਦੀ ਹੈਗੀ ਰੋਟੀ ਤੋਂ ਜੀ ਨਹੀਂ ਉਤਰਦਾ ਹੈਗਾ ਲੈ ਭਰਜਾਈ ਦੋ ਹੋਰ ਦੇ ਜਾਈਏ ਜੋੜਾ ਹੋਰ ਦੇ ਇਹ ਤਾਂ ਭੁੱਖੇ ਬਹੁਤ ਲੱਗ ਰਹੀ ਆ ਲੈ ਚੱਲ ਕੋਈ ਨਾ ਭਾਈ ਰੋਟੀ ਤਾਂ ਖਾਣੀ ਹੈ ਮਰ ਜਾ ਇੱਕ ਰੋਟੀ ਬਚੀ ਆ ਗਈ ਕਿਵੇਂ ਖਾਂਦਾ ਲਾਪੜ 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 ਇਹ ਤਾਂ ਸਾਰੀਆਂ ਰੋਟੀਆਂ ਖਾ ਗਿਆ ਦੇ ਜੋੜਾ ਦੇ ਜੋੜਾ ਇੱਕ ਰੋਟੀ ਬਚੀ ਆ ਸੋਕੀ ਦਾ ਬਾਈ ਕੀ ਖਾਊਗਾ ਚੱਲ ਦੇਖੀ ਜਾਊਗਾ ਦੁਕਾਨ ਖਾਊਗਾ ਚੱਲ ਉਹਨੂੰ ਇੱਕ ਰੋਟੀ ਖਵਾ ਦੂੰਗੀ ਦੇਖੀ ਜਾਊਗਾ Ha ha ha!
ਭਰਜਾਈ ਇਹ ਨਜ਼ਾਰਾ ਆ ਗਿਆ ਸਬਜ਼ੀ ਉਹ ਬਹੁਤ ਸਵਾਦ ਸੀ ਸੱਚੀ ਸਵਾਦ ਸਵਾਦ 'ਚ ਮੈਂ ਤਾਂ ਦੋ ਰੋਟੀਆਂ ਵੱਧ ਹੀ ਖਾ ਗਿਆ ਖਾਣੀਆਂ ਨੇ ਵੱਧ ਦੋ ਰੋਟੀਆਂ ਸਾਰਿਆਂ ਤਾਂ ਰੋਟੀਆਂ ਖਾ ਗਿਆ ਹਜੇ ਤੈਨੂੰ ਨਜ਼ਾਰਾ ਆਊਗੀ ਨਹੀਂ 15 ਖਾ ਕੇ ਰੋਟੀਆਂ ਹਜੇ ਸੌਕੀ ਦਾ ਬਾਈ ਮਨ ਕਰੇ ਭੁੱਖਾ ਮਰ ਜੇ ਉਹਦੇ ਵਾਸਤੇ ਕੋਈ ਰੋਟੀ ਨਹੀਂ ਛੱਡੀ ਕੰਜਰ ਨੇ ਪਤਾ ਨਹੀਂ ਘਰੇ ਖਾ ਕੇ ਆ ਜਿਓ ਤਾਂ ਨਹੀਂ ਨਾ ਕਿਵੇਂ ਬਹਿ ਗਈ ਮੱਥੇ ਦਾ ਹੱਥ ਧਰ ਕੇ ਆ ਗਏ ਜੀ ਤੁਸੀਂ ਹਾਂ ਆ ਗਿਆ ਲੈ ਸੀ ਨਹੀਂ ਤਾਂ ਪਾ ਰੋਟੀ ਰੋਟੀ ਕੀ ਪਾਵਾਂ ਜੀ ਆ ਇੱਕ ਰੋਟੀ ਬਚੀ ਹੈ ਜੀ ਹੈ ਇੱਕ ਰੋਟੀ ਬਚੀ ਹੈ ਲਾ ਕੇ ਖਾ ਲਓ ਤੁਸੀਂ ਵੀ ਲੈ ਲਾ ਕੇ ਖਾਣ ਨੂੰ ਇਹ 'ਚ ਕੀ ਹੈ ਖਾਲੀ ਦਾ ਪਿਆ ਫਿਰ ਮੈਂ ਕੀ ਕਰਾਂ ਸਾਰੀਆਂ ਰੋਟੀਆਂ ਖਾ ਗਿਆ ਤਾਂ ਪਤਾ ਨਹੀਂ ਕਿ ਇੱਕ ਦਿਨ ਦਾ ਭੁੱਖਾ ਸੀਗਾ ਕੱਦੂ ਕਰਕੇ ਉੱਥੋਂ ਭਰ ਲਿਆ ਡੱਬਾ ਕੱਦੂ ਬਣਾ ਰੱਖਿਆ ਹਾਂ ਕਿੱਥੋਂ ਬਣਾ ਰੱਖਿਆ ਜੀ ਉਹ ਸਾਹਮਣੇ ਦੇਖ ਲੈ ਓਹੋ ਮਾਹਾ ਕਿਤੇ ਕੱਦੂ ਦੀ ਸਬਜ਼ੀ ਬਣਾ ਰੱਖੀ ਮੈਂ ਵੀ ਕੱਦੂ ਦੀ ਸਬਜ਼ੀ ਲੈ ਕੇ ਆਈ ਸੀ ਚੱਲ ਐਂ ਕਰੋ ਲੈ ਲੱਸੀ ਪੀ ਲਓ ਲੱਸੀ ਨਾਲ ਖਾ ਲਈ ਹੋਰ ਕੀ ਹੈਗਾ ਲੱਸੀ ਨਾਲ ਹੁਣ ਕਿਵੇਂ ਲੰਘੂਗੀ ਰੱਸੀ ਰੋਟੀ ਚਲੋ ਖਾ ਲਓ ਜੀ ਫਿਰ ਹੁਣ ਖਾਣ ਦਾ ਪਾਊਗੀ ਮੈਨੂੰ ਕੀ ਪਤਾ ਸੀ ਮੈਂ ਤਾਂ ਇੰਨੀਆਂ ਰੋਟੀਆਂ ਲਿਆਈ ਸੀਗੀ ਬੰਨ ਕੇ ਲੱਸੀ ਵੀ ਦੇ ਕਿੰਨੀ ਕੁ ਪਈ ਦੋ ਤਾਂ ਘੁੱਟਾਂ ਨੇ ਇਹਦੇ ਨਾਲ ਕਿਵੇਂ ਲੰਘੂਗੀ ਤੇ ਚੱਲ ਪੀ ਲਓ ਜੀ ਹੁਣ ਟਾਈਮ ਪਾਸ ਵੀ ਤਾਂ ਕਰਨੀ ਹੈਗਾ ਸੁਨੀਤਾ ਮੇਰੇ ਨਹੀਂ ਲੰਘਦੀ ਰੁੱਖੀ ਰੋਟੀ ਹੁਣ ਮੈਂ ਕੀ ਕਰਾਂ ਜੀ ਚੱਲ ਜੇ ਮੈਂ ਤੁਹਾਨੂੰ ਇੱਕ ਗੱਲ ਕਹਾਂ ਗੁੱਸਾ ਤਾਂ ਨਹੀਂ ਕਰਦੇ ਤੁਸੀਂ ਤੂੰ ਐਂ ਦੱਸ ਮੈਨੂੰ ਘੱਟੋ ਘੱਟ ਰੋਟੀਆਂ ਦਾ ਘੱਟ ਲੱਸੀ ਦਾ ਚੱਜ ਨਾਲ ਫੂਕ ਲੈਂਦੀ ਵੱਡੀ ਕਿੰਨੀ ਚ ਪਾ ਲਿਆਂਦੀ ਕਿਰੇ ਦਾ ਹੁਣ ਇੰਨੀ ਕਿ ਦੀ ਮੈਂ ਇੰਨੀ ਕਿ ਲੈ ਆਈ ਤੁਸੀਂ ਐਂ ਕਿਉਂ ਕਰਦੇ ਹੋਗੇ ਮੇਰੇ ਨਾਲ ਲੜੋ ਨਾ ਨਾਲੇ ਆਪਣੇ ਆਂਡੀ ਗੁਮੰਡੀਆਂ ਜੱਟਾਂ ਦੇ ਲੱਸੀ ਦਾ ਘੱਟਾ ਦੀ ਫਿਰ ਲੇਟ ਹੋ ਜਾਂਦੀ ਲੇਟ ਹੋ ਜਾਂਦੀ ਹੁਣ ਤਾਂ ਤੂੰ ਸਦੇਹਾ ਆ ਗਈ ਸਾਡੇ ਬਾਰੇ ਦਾ ਬਜਾ ਕੇ ਆਈ ਐ ਚੱਲ ਕੋਈ ਨਾ ਹੁਣ ਮੇਰੀ ਗੱਲ ਤਾਂ ਸੁਣੀ ਨਹੀਂ ਤੁਸੀਂ ਨੇ ਜਿਹੜੀ ਗੱਲ ਮੈਂ ਕਹਿੰਦੀ ਸੀ ਤੁਸੀਂ ਲੜਦੇ ਤਾਂ ਨਹੀਂ ਮੇਰੇ ਨਾਲ ਜੇ ਕੋਈ ਗੱਲ ਦੱਸਾਂ ਤੁਹਾਨੂੰ ਅੱਗੇ ਤਾਂ ਰੋਜ਼ ਤੇਰੇ ਡਾਂਗਾ ਮਾਰ ਕੇ ਸੁਣਨਾ ਮੈਂ ਹਾਂ ਦੱਸ ਕੀ ਕਹਿਣੀ ਐ ਮੈਂ ਇਹ ਕਹਿੰਦੀ ਸੀਗੀ ਆਉਂਦੀ ਆਉਂਦੀ ਨਾ ਅੱਡੇ ਤੋਂ ਮੈਂ ਤਾਂ ਕੁਲਚੇ ਲਿਆਈ ਸੀ ਮੈਂ ਉਹਦੀ ਰੋਟੀ ਦਾ ਪਕਾ ਕੇ ਦਿੰਦੀ ਆਈ ਹੈਗੀ ਮੈਂ ਚਲ ਪਾਏ ਕਰਾਂਗੀ ਇੱਕ ਇੱਕ ਖਾ ਲੈਣੇ ਹੋਰ ਕੀ ਕਰਾਂਗੇ ਇਹੀ ਖਾ ਲਓ ਅੱਛਾ ਬਿੱਲੇ ਰਾਮ ਵਾਂਗੂ ਤੇਰਾ ਵੀ ਦਿਮਾਗ ਚੱਲਦਾ ਲੈ ਹੁਣ ਤਾਂ ਕੁਲਚੇ ਵੀ 15 ਰੁਪਈਆਂ ਦਾ ਕਰਤਾ ਲੈ 20 ਰੁਪਏ ਮੋੜੇ ਨੇ 50 ਦੇ ਲੋਟ ਚੋਂ ਲੈ ਫੜਾ ਫੜਾ ਆ ਲਓ ਲਾ ਵੀ ਲੈ ਲਓ ਕੁੜੀਆਂ ਜਿਹੀਆਂ ਵੀ ਪਾਈਆਂ ਨੇ ਚਲ ਇਹ ਵੀ ਪਾ ਦੀਆਂ ਹੋਰ ਹੈ ਬੇਸੂਰੀ ਜੱਤ ਦੇਖ ਲੈ ਕੁਲਚੇ ਦੱਸਦੀ ਹੈ ਬਰਗਰ ਨੇ ਇਹ ਅੱਛਾ ਹਾਂ ਤਾਂ ਹੀ ਮੈਂ ਵੀ ਕਿਹਾ ਮਖਾ ਹੈ ਫਿਰ ਮੈਂ ਕਿਤੇ ਲਾਊਗੀ ਅਗਲਾ 30 ਰੁਪਈਆਂ ਦਾ ਕਰਤਾ ਇਹ ਵੀ ਲੈ ਜਾ ਰੋ ਨੇ ਚਲ ਖਾ ਲਓ ਫਿਰ ਹੋਰ ਕੀ ਹੈ ਲੈ ਸੁਨੀਤਾ ਐਂ ਕਰ ਸ਼ਾਮ ਦੇ ਭਾਂਡੇ ਲੈ ਸ਼ਾਮ ਤੇ ਜੀ ਭਾਂਡੇ ਦਾ ਜੱਟ ਸ਼ਾਮ ਗਿਆ ਸੀਗਾ ਭਾਂਡਾ ਦਾ ਕੀ ਸੀਗਾ ਚੱਲ ਕਰਦੇ ਇਕੱਠੇ ਇੱਕ ਐਂ ਕਹਿੰਦਾ ਦੀ ਹਾਂਜੀ ਕੀ ਕਹਿੰਦੇ ਸੀ ਮਹਾਂ ਦੇਖ 5 ਦਿਨ ਹੋ ਗਏ ਮੈਨੂੰ ਬੱਟਾਂ 'ਚ ਉੱਪੜ ਦੇ ਨੂੰ ਮੇਰੀ ਤਾਂ ਢੂਹੀ ਦੁਖਣ ਲੱਗ ਰਹੀ ਹੈ ਹਾਂ ਫਿਰ ਕੀ ਤੂੰ ਆ ਬਹੁਤ ਵਡਿਆਈਆਂ ਜਿਹੀਆਂ ਕਰਦੀ ਹੁੰਦੀਆਂ ਮੈਂ ਘਰੇ ਐਂ ਕਰਦੀ ਹਾਂ ਇੰਨਾ ਕੰਮ ਕਰਦੀ ਐਂ ਕਰ ਦੂੰਗੀ ਬਾਹ ਕਰ ਦੂੰਗੀ ਲੈ ਤੂੰ ਐਂ ਕਰ ਆ ਚੱਕ ਕਹੀ ਚੋਪੜ ਬੱਟਾ ਕਿਉਂ ਕਿਉਂ ਤੇਰੇ ਮਹਿੰਦੀ ਲੱਗੀ ਹੋਈ ਹੈ ਹੱਥਾਂ ਤੇ ਚੱਲ ਦੇਖ ਲੈਨੀ ਆ ਫਿਰ ਹੈ ਦੇਖ ਲੈਨੀ ਆ ਤੂੰ ਤਾਂ ਆਲੇ ਦਾਲੇ ਲੋਕ ਤਾਂ ਨਹੀਂ ਦੇਖਦੇ ਮੇਰੇ ਕਣੀ ਕਿਤੇ ਦੇਖੀ ਜਾਣਾ ਕੋਈ ਨਹੀਂ ਦੇਖਦਾ ਹੈ ਗਿਆ ਹਾਂ ਦੇਖਣ ਨੂੰ ਦੱਸ ਕੀ ਤੈਂ ਕੁਸ਼ਤੀ ਲੜਨੀ ਹੈ ਬੱਟਾਂ 'ਚ ਉੱਪਰਨੀਆਂ ਨੇ ਮੋਟਰ 'ਤੇ ਇੰਨੇ ਬੰਦੇ ਬੈਠੇ ਨੇ ਐਂ ਤਾਂ ਹੁਣ ਬੈਠੀ ਰਹਿੰਦੇ ਹੁੰਦੇ ਨੇ ਚੱਲ ਮੈਂ ਉੱਥੇ ਖੜ ਜੂੰਗਾ ਤੇਰੇ ਲਵੇ ਚੱਲ ਹਾਂ ਚਲੋ ਜੀ ਕਹਿੰਦੇ ਤਾਂ ਮਰ ਜਾਊ ਬੜਾਈਆਂ ਮੈਂ ਕਰ ਦੂੰਗਾ ਕਹੀ ਚੱਕ ਲੈ ਦੇਖ ਲੈ ਦੇਖ ਲੈ ਕਿਵੇਂ ਖਾਂਦੀ ਹੈ ਸ਼ਰਾਬੀਆਂ ਮੰਗੇੜੇ ਗਾਰਾ ਤਾਂ ਹੋਊਗੀ ਹੁਣ ਗਾਰੇ 'ਚ ਹੀ ਖੜਿਆ ਲੈ ਇੱਥੋਂ ਲੱਗ ਜਾ ਚੋਪੜਨ ਹਾਂ ਮਿੱਟੀ ਸਮਾਰ ਕੇ ਲਾਈ ਕਿਤੇ ਬੱਟ ਟੁੱਟ ਜੇ ਲੈ ਤੈਨੂੰ ਤਾਂ ਬੱਟ ਵੀ ਚੋਪੜ ਨਹੀਂ ਆਉਂਦੀ ਕਿੱਥੋਂ ਸਿੱਖ ਕੇ ਆਈ ਹੈ ਅੱਛਾ ਲੈ ਮੈਂ ਊਈ ਦਿਹਾੜੀਏ ਪੁੱਛਦਾ ਫਿਰੀ ਗਿਆ ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ ਘਰੇ ਗੰਗਾ ਮੈਂ ਬਾਹਰ ਨਾ ਆਉਂਦਾ ਫਿਰਦਾ ਸੀ ਉਹ ਕੰਮ ਹੋ ਗਿਆ ਹਾਂ ਚੋਪੜ ਦੇ ਲੈ ਜੇ ਉੱਦਾਂ ਦਾ ਪਤਾ ਹੁੰਦਾ ਕਿ ਨਾ ਤੁਹਾਨੂੰ ਤਾਂ ਆਪਾਂ ਸਾਰੇ ਖੇਤ ਦੀਆਂ ਵੱਟਾਂ 'ਚ ਉੱਪੜ ਦਿੰਦੇ ਨਾ ਨਾ ਬਹੁਤ ਸੋਹਣੀ ਚੋਪੜਦੀ ਹੈ ਹਾਂ ਹਾਂ ਉੱਤੇ ਕਹੀ ਮਾਰ ਦੇ ਕਰ ਹਾਂ ਤੈਨੂੰ ਤਾਂ ਬਾਹਲੀ ਸੋਹਣੀ ਚੋਪੜ ਨਹੀਂ ਆਉਂਦੀ ਹੈ ਵੱਟ ਲੈ ਮੈਂ ਤਾਂ ਊਈ ਔਖਾ ਹੋਈ ਗਿਆ ਕਹਿੰਦਾ ਬੱਟੇ ਬਹੁਤ ਸੋਹਣੀ ਚੋਪੜ ਨਹੀਂ ਆਉਂਦੀ ਹੈ ਐਂ ਕਹਿੰਦਾ ਤੀ ਲੈ ਤੂੰ ਚੋਪੜ ਬੱਟਾ ਮੈਂ ਪਾਣੀ ਲੈ ਕੇ ਆਉਣਾ ਹਾਂ ਆ ਤੈਨੂੰ ਸੁਣਦਾ
ਆਹ ਦੇਖ ਲੈ ਬੇਸ਼ੂਰੇ ਜੱਟ ਨੇ ਕਹਿੰਦਾ ਸਾਰੇ ਦਿਨ ਦਾ ਤਾਂ ਹੀ ਲੱਗਦੇ ਸੀ ਉਹ ਕਰਨ ਕੱਦੂ ਹੁਣ ਚਮਕੀਲਾ ਲੈਣ ਵਾਲਾ ਹੋ ਗਿਆ ਹਾਂ ਹਾਂ ਕਹਿੰਦਾ ਪੱਟੂਆ ਪੱਟਣ ਨੂੰ ਫਿਰਦਾ ਪਤਾ ਨੀ ਕੀ ਕਹਿੰਦਾ ਲੈ ਮੈਂ ਲਿਆਣਾ ਪਾਣੀ ਹਾਂ रोटी जान खाई रखी रोटी खा के हुण पानी दी होगी तेन सारा दिन हो गया मां दम ले लांगे फिर पी लै हुण चंगा ओ एक गल हो रहा सच अच्छा आ डैडी नहीं खिच्ची जांदी हैगी फिर होर पाए हुणे ना भाई थैले तां नहीं हैगे पोस्ता रख लिया कर होर ए ते की करिए हुण सुभागे ते फिर भाई सुभागा निगर लेना थी तां ਹੌਲਾ ਪਾਈ ਫਿਰਦਾ ਤੂੰ ਉਹਦੇ ਦਾ ਕਹਿੰਦਾ ਕਹਿੰਦਾ ਵਾਹਣ ਜਾਮ ਹੋ ਜਾਂਦਾ ਪੋਲਾ ਜਾ ਪਾਲਾ ਬਸ ਐਂ ਘਸਾ ਲਿਆ ਕਰੀ ਹੁਣ ਦੇਖ ਲੈ ਦੂਜੇ ਪਾਸੇ ਵਗ ਗਿਆ ਚੱਲ ਠੀਕ ਹੈ ਕੋਈ ਨਾ ਫਿਰ ਮੈਂ ਬਹਿ ਜਾਣਾ ਕਾਤੇ ਸਵਾਗੇ ਤੇ ਹੋਰ ਕਾਤੇ ਮਾਗੇ ਤੇ ਟ੍ਰਾਈਡ ਦੇ ਗਏ ਨਾ ਲੈ ਆ ਜੰਗੜ ਵੰਗਾ ਮਿਲਣ ਚਲਾਣਾ ਦਾ ਸਵਾਗੇ ਤੇ ਬਹਿ ਜੂਆ ਭਾਈ ਚੱਲ ਮੈਂ ਤੂੰ ਨਹੀਂ ਉਹਤੇ ਵਜਨ ਦੇ ਸਕਦਾ ਸਵਾਗੇ ਤੇ ਪਾਈਆ ਦਾ ਵਜਣਾ ਤੇਰੇ ਚ ਫਿਰ ਹੋਰ ਕੀ ਕਰੀਏ ਹੁਣ ਲੈ ਅਮਰ ਤੁਸੀਂ ਸਕੀਮ ਲਾ ਤੇ ਸੁਨੀਤਾ ਨੂੰ ਉਠਿਆ ਫਿਰ ਸਵਾਗੇ ਤੇ ਐ ਨਹੀਂ ਕੰਮ ਲੋਟਾਂ ਦਾ ਆਪਾਂ ਕਰਦੇ ਆਂ ਕੋਲ ਬਿੱਲੇ ਰਾਮ ਨਾਲ ਬਿੱਲੇ ਰਾਮਾ ਹੈ ਐਂ ਕਰੋ ਫਿਰ ਤੁਸੀਂ ਦੋਏ ਜਾਣੇ ਬਹਿ ਜਾਓ ਚੱਲ ਠੀਕ ਹੈ ਕੋਈ ਨਾ ਅਸੀਂ ਦੋਏ ਬਹਿ ਜਾਣੇ ਪਰ ਡੈਡੀ ਨਾ ਛੱਡਦੀ ਹਾਂ ਪਾਣੀ ਬਹੁਤ ਤੋਲੇ ਤੱਪੇ ਦੇ ਹਾਂ ਠੀਕ ਹੈ ਸੁਨੀਤਾ ਸੁਣਦੀ ਹੈ ਹਾਂ ਜੀ ਓਏ ਆ ਮਰ ਜਾ ਚੱਲ ਕਹੀ ਤੇ ਬਾਹਰ ਤਾਂ ਦੇ ਇੱਧਰ ਹਾਂ ਕੀ ਹੋ ਗਿਆ ਓਏ ਆ ਹਾਂ ਉਹ ਤਾਂ ਡੈਡੀਆਂ ਜ਼ਿਆਦੇ ਨੇ ਫਿਰ ਮੈਂ ਕੀ ਕਰਾਂ ਜੀ ਚਾਹੇ ਤਾਂ ਕਾਹਨੂੰ ਕੁਛ ਕਰਨਾ ਕਰੂਗਾ ਤਾਂ ਟਰੈਕਟਰ ਆਪਾਂ ਤਾਂ ਸੁਭਾਗੇ ਤੇ ਬੈਠਣਾ ਉਹਦੇ ਵਜਨ ਨਾਲ ਡੈਡੀ ਰੁੜ ਜੂਗੀ ਮੈਂ ਨਹੀਂ ਜੀ ਬੈਣੀ ਸਾਹ ਕਿਤੇ ਮੈਂ ਰੋਜ਼ ਬੈਣੀ ਸਾਹ ਕਿਤੇ ਡੇਗ ਦੋਗੇ ਮੈਨੂੰ ਕਾਹਨੂੰ ਡਿੱਗਦੇ ਮੈਂ ਨਹੀਂ ਬੈਠੂਗਾ ਬਿੱਲੀ ਰਾਮਾ ਦੜੀ ਨਹੀਂ ਖਿੱਚੀ ਜਾਣੀ ਫਿਰ ਇਸ ਹਿਸਾਬ ਨਾਲ ਤਾਂ ਫਿਰ ਐ ਕੱਦੂ ਨਹੀਂ ਹੋਣਾ ਉਰੀ ਤੇਲ ਫੁੱਕੀ ਜਾਊਗਾ ਜੱਟ ਪਤਾ ਤੈਨੂੰ ਪੁੱਛ ਲਾ ਉਹਨੂੰ ਬਿਠਾ ਲਈਓ ਪੂਰਾ 100 ਰੁਪਏ ਲੀਟਰ ਦੇ ਲਵੇ ਹੋਰੇ ਇਹਦਾ ਉਰੀ ਫੁੱਕੀ ਜਾਊਗਾ ਤਾਂ ਕਿ ਜ਼ੋਰ ਲੱਗਦਾ ਇਹਦਾ ਰਹੇ ਰਹੇ ਉਰੀ ਕਰਾਈ ਜਾਊਗਾ ਤੋਂ ਆ ਜਾ ਬਹਿ ਜਾ ਬੋਲ ਨਹੀਂ ਮਾਰਦੇ ਹੁੰਦੇ ਆ ਜਾ ਬਿੱਲੀ ਰਾਮਾ ਆ ਜਾ ਬਹਿ ਜਾ ਸ਼ਰਮ ਕੀ ਆਪਦੇ ਖੇਤ 'ਚ ਕੰਮ ਕਰਦੇ ਆ ਇਹਦੇ ਸ਼ਰਮ ਕੀ ਹੈ ਕੱਦੂ ਕਰਨਾ ਯਾਰ ਤੁਸੀਂ ਨਾ ਉਹੀ ਕੰਮ ਕਰਖਿਆ ਮੇਰੇ ਨਾਲ ਜੇ ਡਿੱਗ ਗਏ ਭਲਾ ਕਾਹਨੂੰ ਡਿੱਗਦਾ ਲੈ ਪਾਣੀ ਪੀ ਮੇਰੀ ਤਾਂ ਪਾਣੀ ਤੀ ਮਰ ਗਈ ਮੈਂ ਤਾਂ ਪਾਣੀ ਪੀਂਦੀ ਨਹੀਂ ਹੈਗੀ ਆ ਜਾ ਵਾਪਸ ਲੈ ਪਾਣੀ ਦੀ ਤਾਂ ਮਰਨੀ ਦੀ ਪਾਣੀ 'ਚ ਤਾਂ ਫਿਲ ਲੱਗ ਰਹੀ ਹੈ ਕਰਦੀ ਚੱਲ ਕਾਤੇ ਬੈਠਾ ਇਹਨਾਂ ਤੇ ਸਵਾਗੇ ਦੇ ਬੈਠ ਲੈ ਸਾਗਾ ਕਿਹੜਾ ਹੁੰਦਾ ਆਹ ਪਿੱਛੇ ਚੱਲ ਮੈਂ ਦੱਸਦਾ ਮੈਨੂੰ ਤਾਂ ਡਰ ਲੱਗਦਾ ਜੀ ਇਹਨਾਂ ਤੇ ਡਰ ਡੋਰ ਕੁਛ ਨਹੀਂ ਹੈਗਾ ਮੈਂ ਜਿਵੇਂ ਬੈਠੂਆਂ ਉਵੇਂ ਤੂੰ ਬਹਿ ਜਾ ਡਰ ਵਾਲੀ ਕੀ ਗੱਲ ਹੈ ਐਂ ਕਰ ਉੱਥੇ ਬਹਿ ਜਾ ਪੱਲੇ ਪਾਸੇ ਹੱਥ ਕਾਸ ਨੂੰ ਪਾਉਂਗੀ ਹੈ ਹੱਥ ਐਂ ਕਰ ਇਹਨੂੰ ਮਰ ਜਾ ਤੋ ਕਿਆ ਮਿੱਟੀ ਜੀ ਤਾਰ ਕੇ ਉਰੇ ਬਹਿ ਜਾ ਪਿਛਲੇ ਤੇ ਹੱਥਾਂ ਦੇ ਵਿੱਚ ਸਰੀਏ ਇਹਦੇ ਵਿੱਚ ਨੇ ਹੱਥ ਮਾਰ ਕੇ ਦੇਖ ਲੈ ਲੈ ਲੁਕਰੇ ਹਾਂ ਨਹੀਂ ਡਿੱਗਦੀ ਇੱਥੇ ਨਾ ਪਾ ਲਈ ਆ ਟੁੰਡੀ ਬੱਢ ਲੂ ਪਾਦੇ ਵਿੱਚ ਇੱਥੇ ਨਾ ਟੁੰਡੀ ਬੱਢ ਲੂ ਐਚ ਪਾ ਲੈ ਹਾਂ ਨਹੀਂ ਡਿੱਗਦੀ ਹੈਗੀ ਪਿੱਛੇ ਨੂੰ ਵੱਜ ਰੱਖ ਹਾਂ ਮਾੜਾ ਮੋਟਾ ਝੂਟਾ ਪੈ ਗਿਆ ਕਿਤੇ ਭਰਜਾਈ ਦੀ ਜੱਟ ਉਹਦਾ ਕਦੇ ਮਖੌਲ ਕਰਿਆ ਨੀ ਦੀਆ ਤੈਂ ਤਾਂ ਕਹਿੰਦਾ ਉਹ ਕੰਮ ਕਰਤਾ ਕੰਜਰ ਨੇ ਕੱਦੂ ਚ ਹੋਲੀ ਮਿਲਾ ਦੀ ਚੱਲ ਆ ਜਾ ਹੁਣ ਨਾ ਚੰਗਾ ਆ ਜਾ ਚੰਬੜਾ ਹੋਇਆ ਜੱਟ ਦੇਖ ਲਾ
ਮਾਰਦਾ ਤੇ ਝੂਠ ਉਹਦੇ